ਅੱਜ ਦੀ ਮੀਟਿੰਗ ਦਾ ਕੀ ਉਦੇਸ਼ ਹੈ ਜੀ? ਸਭ ਤੋਂ ਪਹਿਲੇ ਤਾਂ ਮੈਂ ਸਾਡੇ ਸਾਰੇ ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਔਰ ਸਾਡੀ ਸੁਸਾਇਟੀ ਡਾਕਟਰ ਬੀ ਡੀ ਸਚਦੇਵਾ ਮੋਰੇ ਵੈਲਫੇਅਰ ਸੁਸਾਇਟੀ ਨੂੰ ਕਿਤੇ ਨਾ ਕਿਤੇ ਲੋਕਾਂ ਤੱਕ ਪਹੁੰਚਾਉਣ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਤੁਹਾਡਾ, ਤਾਂ ਤੁਹਾਡਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ। ਇਸ ਤੋਂ ਬਾਅਦ ਮੈਂ ਸਾਡੇ ਡਾਕਟਰ ਬੀ ਡੀ ਸਚਦੇਵਾ ਮੋਰਲ ਵੈਲਫੇਅਰ ਸਾਡੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਜਦੋਂ ਵੀ ਕੋਈ ਨਾ ਕੋਈ ਮੁਹਿੰਮ ਸ਼ੁਰੂ ਕੀਤੀ ਜਾਂਦੀ ਹੈ ਤਾਂ ਬੜਾ ਵੱਧ ਚੜ੍ਹ ਕੇ ਜਿਹੜਾ ਇਹ ਸਹਿਯੋਗ ਦਿੱਤਾ ਜਾਂਦਾ, ਤਾਂ ਹੀ ਉਹ ਜਿਹੜੀ ਮੁਹਿੰਮ ਹੈ ਉਹ ਸਕਸੈਸਫੁਲ ਹੁੰਦੀ ਹੈ। ਅੱਜ ਦੀ ਜਿਹੜੀ ਮੀਟਿੰਗ ਹੈ ਉਹ ਵਿਸ਼ੇਸ਼ ਤੌਰ 'ਤੇ ਸਪਟੰਬਰ ਮਹੀਨੇ ਦੇ ਵਿੱਚ ਜੋ ਜੋ ਇਵੈਂਟ ਕੀਤੇ ਜਾਣੇ ਨੇ ਤਾਂ ਉਹਦੇ ਬਾਬਤ ਜਿਹੜੀ ਕੀਤੀ ਗਈ ਸੀ, ਤਾਂ ਉਹਦੇ ਵਿੱਚ ਕਈ ਤਰ੍ਹਾਂ ਦੇ ਜਿਹੜੇ ਦਿਨ ਅਤੇ ਤਿਉਹਾਰ ਆਉਣੇ ਨੇ, ਬੜੇ ਵਧੀਆ ਵਧੀਆ ਜਿਹੜੇ ਸਪੈਸ਼ਲ ਡੇਜ਼ ਵੀ ਨੇ, ਤਾਂ ਉਹ ਸਾਰੇ ਜਿਹੜੇ ਉਹਨਾਂ ਦੀ ਸੈਲੀਬ੍ਰੇਸ਼ਨ ਵਾਸਤੇ ਜਿਹੜਾ ਹੈ ਉਹ ਅੱਜ ਇੱਥੇ ਮੀਟਿੰਗ ਰੱਖੀ ਗਈ ਹੈ। ਬਾਕੀ ਮੇਨ ਏਜੰਡਾ ਸਿਰਫ ਇਹੀ ਸੀ ਕਿ ਜੋ ਸੁਸਾਇਟੀ ਨੇ ਅੱਗੋਂ ਕੰਮ ਕਰਨੇ ਨੇ ਤਾਂ ਉਹਦੇ ਬਾਬਤ ਜਿਹੜਾ ਹੈ ਅੱਜ ਇੱਥੇ ਮੀਟਿੰਗ ਰੱਖੀ ਗਈ ਸੀ ਔਰ ਸਰਬਸੰਮਤੀ ਨਾਲ ਜਿਹੜੇ ਮਤੇ ਨੂੰ ਪਾਸ ਕੀਤੇ ਗਏ। ਸਤੰਬਰ 'ਚ ਮੇਨ ਪ੍ਰੋਜੈਕਟ ਜਿਹੜਾ ਹੁਣ ਆਉਣ ਵਾਲਾ ਪ੍ਰੋਜੈਕਟ ਉਹ ਕਿਹੜਾ ਹੈ ਜੀ? ਉਹ ਤੁਹਾਨੂੰ ਸਾਰਾ ਜਲਦ ਪਤਾ ਚੱਲ ਜਾਏਗਾ ਅਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਵੀ ਦਿੱਤੀ ਜਾਏਗੀ ਜੀ। ਕੀ ਸੰਦੇਸ਼ ਦੇਣਾ ਚਾਹੋਗੇ ਵੀ ਜਿਹੜੇ ਪਿਛਲੇ ਕਿਰਿਆਕਲਾਪ ਨੇ ਅਤੇ ਹੁਣ ਜਿਹੜੇ ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਦੇ ਬਦਲਾਵ ਦੇਖਣ ਨੂੰ ਮਿਲਣਗੇ? ਜਿਹੜਾ ਵੀ ਮੁਹਿੰਮ ਸੁਸਾਇਟੀ ਵੱਲੋਂ ਸ਼ੁਰੂ ਕੀਤੀ ਗਈ ਹੈ, ਜੋ ਇੱਕ ਰੁੱਖ ਸੋ ਸੁੱਖ ਮੁਹਿੰਮ ਸੀ, ਬਹੁਤ ਵੱਡੀ ਜਿਹੜੀ ਸਫਲਤਾ ਮਿਲੀ ਹੈ ਔਰ ਲੋਕਾਂ ਵੱਲੋਂ ਬੜਾ ਪਿਆਰ ਦਿੱਤਾ ਗਿਆ, ਇਨਵਾਇਰਮੈਂਟ ਨੂੰ ਲੈ ਕੇ ਬੜੀ ਜਾਗਰੂਕਤਾ ਦੇਖਣ ਨੂੰ ਮਿਲੀ ਹੈ, ਔਰ ਸਭ ਤੋਂ ਵੱਡੀ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲੇ ਵੀ ਜਿਹੜੀ ਸੁਸਾਇਟੀ ਵੱਲੋਂ ਕਿਸੇ ਵੀ ਜ਼ਰੂਰਤਮੰਦ ਦੀ ਹੈਲਪ ਵੀ ਕੀਤੀ ਜਾਂਦੀ ਹੈ, ਹੋਰ ਵੀ ਜਿਸ ਤਰ੍ਹਾਂ ਦੀ ਲੋੜ ਪੈਂਦੀ ਹੈ ਟਾਈਮ ਟੂ ਟਾਈਮ, ਜਿਸ ਤਰ੍ਹਾਂ ਸਮੇਂ ਦੀ ਨਜ਼ਾਕਤ ਹੁੰਦੀ ਹੈ, ਜਿਸ ਤਰ੍ਹਾਂ ਸਮੇਂ ਦੀ ਨੀਡ ਹੁੰਦੀ ਹੈ, ਤਾਂ ਉਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸੁਸਾਇਟੀ ਵੱਲੋਂ ਸਾਰੇ ਉਪਰਾਲੇ ਕੀਤੇ ਜਾਂਦੇ ਨੇ। ਲੇਕਿਨ ਜਿਹੜੇ ਮੈਡੀਕਲ ਚੈੱਕਅਪ ਕੈਂਪ ਨੇ ਉਹ ਤਾਂ ਟਾਈਮ ਟੂ ਟਾਈਮ ਜਿਹੜੇ ਸੁਸਾਇਟੀ ਵੱਲੋਂ ਲਗਾਏ ਹੀ ਜਾਣਗੇ ਜੀ। ਹਾਂਜੀ ਅਜੇ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਮੀਡੀਆ ਭਾਈਚਾਰੇ ਦਾ ਧੰਨਵਾਦ ਜਿਹੜਾ ਇੱਕ ਛੋਟੇ ਜਿਹੇ ਸੱਦੇ ਦੇ ਇੱਥੇ ਪਹੁੰਚੇ ਨੇ, ਅਤੇ ਫਾਜ਼ਿਲਕਾ ਵਾਸੀ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ ਨਮਸਕਾਰ ਸਤਿ ਸ਼੍ਰੀ ਅਕਾਲ। ਮੈਂ ਫਾਜ਼ਿਲਕਾ ਵਾਸੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ ਅਤੇ ਇੰਨੀ ਸਪੋਰਟ ਦਿੱਤੀ, ਜਿਹਦੇ ਕਰਕੇ ਇੱਕ ਰੁੱਖ ਸੋ ਸੁੱਖ ਮੁਹਿੰਮ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ। ਫਾਜ਼ਿਲਕਾ 'ਚ ਲੋਕਾਂ ਨੇ ਬਹੁਤ ਜ਼ਿਆਦਾ ਪੌਦੇ ਲਗਾਏ, ਉਹਦੀ ਕੇਅਰ ਕੀਤੀ, ਅਤੇ ਮੀਡੀਆ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ ਅਤੇ ਸਾਡੀ ਟੀਮ ਦਾ ਵੀ ਸਪੈਸ਼ਲੀ ਤੌਰ 'ਤੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹਰੇਕ ਇਵੈਂਟ ਨੂੰ ਕਾਮਯਾਬ ਬਣਾਉਣ 'ਚ ਸਹਿਯੋਗ ਦਿੱਤਾ। ਅਤੇ ਇਹਦੇ ਨਾਲ ਹੀ ਹੁਣ ਜਿਵੇਂ ਮੈਡਮ ਨੇ ਦੱਸਿਆ ਹੀ ਹੈ, ਆਉਣ ਵਾਲੇ ਟਾਈਮ ਵਿੱਚ ਹੋਰ ਕੋਈ ਉਪਰਾਲੇ ਕੀਤੇ ਜਾਣਗੇ, ਜਿਵੇਂ ਕਿ ਮੈਡੀਕਲ ਚੈੱਕ ਕੈਂਪ ਰੂਟੀਨ ਵਿੱਚ ਲਗਾਇਆ ਜਾਏਗਾ, ਜਿਸ ਬਾਅਦ 15 ਦਿਨਾਂ ਬਾਅਦ ਕੋਈ ਨਾ ਕੋਈ ਚੈੱਕਅਪ ਕੈਂਪ ਲੱਗੇਗਾ, ਅਤੇ ਇਹਦੇ ਨਾਲ ਹੀ ਗਣੇਸ਼ ਉਤਸਵ ਆ ਰਿਹਾ ਅਤੇ ਹੋਰ ਵੀ ਕਈ ਪ੍ਰੋਗਰਾਮ ਆ ਰਹੇ ਨੇ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਅਤੇ ਸਾਰੇ ਹੀ ਸਰਬਸੰਮਤੀ ਨਾਲ ਪਾਸ ਹੋਏ ਨੇ, ਅਤੇ ਹੋਰ ਵੀ ਜੋ ਕੋਈ ਮੁਹਿੰਮ ਸ਼ੁਰੂ ਕਰਾਂਗੇ ਅਗਲੀ ਉਹ ਵੀ ਜਲਦ ਅਸੀਂ ਤੁਹਾਨੂੰ ਦੱਸ ਦਾਂਗੇ ਜੀ। ਹਾਂਜੀ ਰਮਨ ਜੀ, ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਵੱਲੋਂ ਪਿੱਛੇ ਜੀ ਇੱਕ ਰੁੱਖ ਸੌ ਸੁੱਖ ਮੁਹਿੰਮ ਚਲਾਈ ਗਈ ਸੀ, ਉਹ ਮੁਹਿੰਮ ਨੂੰ ਅਸੀਂ ਬਹੁਤ ਵਧੀਆ, ਸਾਨੂੰ ਜਨਤਾ ਕੋਲੋਂ ਹੰਬਾਰਾ ਮਿਲਿਆ ਔਰ ਅਸੀਂ ਉਸ ਤੋਂ ਬਾਅਦ ਅੱਜ ਸਰਬਸੰਮਤੀ ਨਾਲ ਕੁਛ ਹੋਰ ਮਤੇ ਵੀ ਪਾਸ ਕੀਤੇ ਨੇ ਕਿ ਆਉਣ ਵਾਲੇ ਦਿਨਾਂ ਵਿੱਚ ਅਸੀਂ ਕੀ ਕਰਨਾ ਹੈ ਜਾਂ ਕਿੱਦਾਂ ਦੀ ਮੁਹਿੰਮ ਚਲਾਉਣੀ, ਜਾਂ ਮੈਡੀਕਲ ਕੈਂਪਸ ਨੇ ਉਹਨਾਂ ਬਾਰੇ ਅੱਜ ਸਾਰੇ ਹੀ ਸਾਡੇ ਸਾਥੀ ਅਸੀਂ ਇਕੱਠੇ ਹੋਏ ਹਾਂ ਔਰ ਮੀਟਿੰਗ ਕੀਤੀ ਹੈ ਔਰ ਜੋ ਜੋ ਮਤੇ ਪਾਸ ਹੋਏ ਨੇ ਉਹ ਵੀ ਤੁਹਾਨੂੰ ਸਾਰੇ ਅਸੀਂ ਦੱਸ ਦਿੱਤੇ ਜਾਣਗੇ। ਲੱਗਦਾ ਆਉਣ ਵਾਲੇ ਜਿਹੜੇ ਪ੍ਰੋਗਰਾਮ ਨੇ ਉਹਨਾਂ 'ਚ ਵੀ ਇਸੇ ਤਰ੍ਹਾਂ ਉਤਸ਼ਾਹ ਜਿਹੜਾ ਵੇਖਣ ਨੂੰ ਮਿਲੇਗਾ? ਬਿਲਕੁਲ ਜੀ ਬਿਲਕੁਲ, ਇਸ ਤੋਂ ਵੱਧ ਚੜ੍ਹ ਕੇ ਮਿਲੇਗਾ ਜੀ। ਇੱਕ ਮਿੰਟ, ਜਿਹੜਾ ਕੋਈ ਪਰਸਨ ਹੈ ਜਿਹਨੇ ਡਾਕਟਰ ਬੀ ਡੀ ਸਚਦੇਵਾ ਮੈਮੋਰੀਅਲ ਵੈਲਫੇਅਰ ਸੁਸਾਇਟੀ ਨਾਲ ਜੁੜਨਾ ਚਾਹੁੰਦਾ ਹੈ ਅਤੇ ਉਹ ਸੁਸਾਇਟੀ ਦੇ 95-631-63,000 ਨੰਬਰ 'ਤੇ ਸਾਡੇ ਨਾਲ ਕੰਟੈਕਟ ਕਰ ਸਕਦਾ, ਜਾਂ ਕੋਈ ਸੁਝਾਅ ਦੇਣਾ ਚਾਹੁੰਦਾ 95-631-63,000 ਨੰਬਰ 'ਤੇ ਸਾਨੂੰ ਸੁਝਾਅ ਵੀ ਦੇ ਸਕਦਾ। 10 ਰੁਪਏ ਫੀਸ ਹੈ ਸਾਡੀ ਸੁਸਾਇਟੀ ਦੇ ਨਾਲ ਜੁੜਨ ਦੀ,
ਅਤੇ ਮੈਂ ਫਿਰ ਇੱਕ ਵਾਰੀ ਫਾਜ਼ਿਲਕਾ ਵਾਸੀਆਂ ਨੂੰ ਜਾਂ ਜ਼ਿਲ੍ਹੇ 'ਚ ਵੀ ਕੋਈ ਵੀ ਜਿੱਥੇ ਵੀ ਮੇਰੀ ਕੋਈ ਤੁਹਾਡੀ ਮੀਡੀਆ ਤੋਂ ਥਰੂ ਆਵਾਜ਼ ਸੁਣ ਰਹੇ ਨੇ ਅਤੇ ਉਹਨਾਂ ਨੂੰ ਅਪੀਲ ਕਰਾਂਗਾ ਵੱਧ ਤੋਂ ਵੱਧ ਸੁਸਾਇਟੀ ਨਾਲ ਜੁੜੋ ਕਿ ਜਿੰਨਾ ਆਪਾਂ ਸਮਾਜ ਦੀ ਭਲਾਈ ਵਾਸਤੇ ਕੰਮ ਕਰ ਸਕੀਏ ਜੀ। ਕਿਸ ਤਰੀਕੇ ਦਾ ਯੋਗਦਾਨ ਦੇਗਾ ਫਾਜ਼ਿਲਕਾ ਵਾਸੀਆਂ ਨੂੰ ਔਰ ਬੀ ਡੀ ਸਚਦੇਵਾ ਵੈਲਫੇਅਰ ਸੁਸਾਇਟੀ? ਬਹੁਤ ਵਧੀਆ ਕੰਮ ਕਰ ਰਹੀ ਹੈ, ਮੈਨੂੰ ਵੀ ਇਹਨਾਂ ਨਾਲ ਜੁੜੇ 2-3 ਮਹੀਨੇ ਹੋ ਗਏ ਹੈ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਹੈ ਇਹ ਉਪਰਾਲਾ ਜਿਹੜਾ ਕਰਦੇ ਹੈ ਫਾਜ਼ਿਲਕਾ ਵਾਸੀਆਂ ਵਾਸਤੇ। ਜਾਂ ਹੁਣ ਇਹਨਾਂ ਨੇ ਇੱਕ ਮੁਹਿੰਮ ਚਲਾਈ ਸੀ, ਉਹਨਾਂ ਨੂੰ ਫਸਟ ਗਿਫਟ 5100 ਰੁਪਏ ਦਿੱਤੇ ਗਏ, ਫਿਰ 3100, ਫਿਰ 2100, 28 ਹੋਰ ਵੀ ਇਹੋ ਜਿਹੇ ਸਦੱਸਿਆ ਆਏ ਸੀ ਜਿਨ੍ਹਾਂ ਨੂੰ ਗਿਫਟ ਇਹਨਾਂ ਨੇ ਦਿੱਤੇ ਹੈ। ਔਰ ਬਹੁਤ ਵਧੀਆ ਲੱਗਦਾ ਇਹਨਾਂ ਨਾਲ ਜੁੜ ਕੇ ਮੈਨੂੰ। ਔਰ ਫਿਰ ਧਾਰਮਿਕ ਵੀ ਇਹ ਬਹੁਤ ਸੇਵਾ ਕਰਦੇ ਹੈ, ਸੋਸ਼ਲ ਮੀਡੀਆ 'ਤੇ ਵੀ ਇਹਨਾਂ ਦਾ ਲਾਈਵ ਵਗੈਰਾ ਆਉਂਦਾ ਰਹਿੰਦਾ, ਮੈਂ ਦੇਖਦੀ ਸੀਗੀ ਅਤੇ ਮੈਨੂੰ ਮੈਡਮ ਨਾਲ ਜੁੜ ਕੇ ਬਹੁਤ ਖੁਸ਼ੀ ਹੈ। ਹੁਣ ਇਹ ਅੱਗੋਂ ਵੀ ਜਿਹੜਾ ਸੈਪਟੰਬਰ ਵਿੱਚ ਕਰ ਰਹੇ ਆ, ਜਿਵੇਂ ਗਣੇਸ਼ ਉਤਸਵ ਆ ਰਿਹਾ, ਇਹਨਾਂ ਨੂੰ ਜਿੱਥੋਂ ਵੀ ਇਨਵੀਟੇਸ਼ਨ ਵਗੈਰਾ ਆਇਆ ਮੈਡਮ ਜਾਂਦੇ ਹੈ, ਅੱਗੇ ਵੀ ਜਾਂਦੇ ਸੀ ਹੁਣ ਵੀ ਜਾ ਰਹੇ ਹੈ। ਔਰ ਇੱਕ ਟੀਚਰਸ ਡੇ 'ਤੇ ਵੀ ਇਹ ਕੁਛ ਸਪੈਸ਼ਲ ਮੁਹਿੰਮ ਕਰ ਰਹੀ ਹੈ, ਸਾਰੀ ਸੰਸਥਾ ਮਿਲ ਕੇ ਕਰ ਰਹੀ ਹੈ ਅਤੇ ਮੈਂ ਚਾਹੁੰਦੀ ਹਾਂ ਮੈਡਮ ਇਸ ਤਰ੍ਹਾਂ ਹੀ ਕਰਦੇ ਰਹਿਣ, ਅਸੀਂ ਵੀ ਇਹਨਾਂ ਦੇ ਨਾਲ ਜੁੜੇ ਰਹੀਏ ਅਤੇ ਤੁਹਾਡੇ ਨਾਲ ਵੀ ਜੁੜੇ ਰਹੀਏ। ਔਰ ਮੈਂ ਇੱਕ ਪ੍ਰੋਫੈਸ਼ਨਲੀ ਭਜਨ ਗਾਇਕ ਹਾਂ ਔਰ ਮੇਰੇ ਕੋਲ ਟਾਈਮਿੰਗ ਦੀ ਥੋੜ੍ਹੀ ਜਿਹੀ ਸ਼ੋਰਟਸ ਰਹਿੰਦੀ ਹੈ ਜਿਹਦੇ ਕਰਕੇ ਮੇਰਾ ਆਉਣਾ ਥੋੜ੍ਹਾ ਮੁਸ਼ਕਿਲ ਹੋ ਜਾਂਦਾ, ਲੇਕਿਨ ਮੈਂ ਇਹਨਾਂ ਦਾ ਫੇਸਬੁੱਕ 'ਤੇ ਔਰ ਇੱਕ ਜਿਹੜਾ ਗਰੁੱਪ ਬਣਿਆ ਉਹਦੇ ਵਿੱਚੋਂ ਇਹਨਾਂ ਦਾ ਸਾਰਾ ਮਤਲਬ ਦੇਖਦੀ ਰਹਿੰਦੀ ਹਾਂ ਹੁਣ ਮੈਡਮ ਕੀ ਕਰ ਰਿਹਾ ਕੀ ਨਹੀਂ ਕਰ ਰਹੇ। ਅਤੇ ਮੈਂ ਚਾਹੁੰਦੀ ਹਾਂ ਜੇ ਕੋਈ ਹੋਰ ਵੀ ਲੇਡੀਜ਼ ਇਸ ਤਰ੍ਹਾਂ ਜੁੜਨਾ ਚਾਹੁੰਦੀ ਹੈ ਮੈਡਮ ਨਾਲ, ਤਾਂ ਇੱਕ 10 ਰੁਪਏ ਫੀਸ ਰੱਖੀ ਗਈ ਹੈ ਇੱਥੇ ਮੈਂਬਰ ਬਣਨ ਦੀ, ਤਾਂ ਉਹ ਤੁਸੀਂ ਫਿਲ ਕਰਕੇ ਆਪਣਾ ਇੱਕ ਫੋਰਮ ਫਿਲ ਕਰਕੇ ਤੁਸੀਂ ਮੈਡਮ ਨਾਲ ਜੁੜ ਸਕਦੇ ਹੋ ਔਰ ਆਪਣਾ ਸੁਝਾਵ ਦੇ ਸਕਦੇ ਹੋ। ਔਰ ਮੈਡਮ ਦਾ ਨੇਚਰ ਇੰਨਾ ਵਧੀਆ ਕਿ ਅਗਰ ਇਹਨਾਂ ਨੂੰ ਆਪਾਂ ਕੁਝ ਕਹਿੰਦੇ ਹਾਂ ਤਾਂ ਇਹ ਆਪਣੀ ਗੱਲ ਨੂੰ ਫੋਲੋ ਵੀ ਕਰਦੇ ਹੈ ਅਤੇ ਸਮਝਦੇ ਵੀ ਹੈ ਅਤੇ ਇਹਨਾਂ ਤੋਂ ਆਪਾਂ ਨੂੰ ਵੀ ਕੁਛ ਸਿੱਖਣ ਨੂੰ ਮਿਲ ਰਿਹਾ ਅਤੇ ਇਹਨਾਂ ਨੂੰ ਆਪਣੇ ਤੋਂ ਮਿਲ ਰਿਹਾ। ਇਸ ਕਰਕੇ ਮੈਡਮ ਨੂੰ ਸਹਿਯੋਗ ਕਰੋ, ਇਹ ਬਹੁਤ ਅੱਛਾ ਫਾਜ਼ਿਲਕਾ ਵਾਸੀਆਂ ਵਾਸਤੇ ਕਰ ਰਹੇ ਆ ਕੰਮ ਅਤੇ ਮੇਰਾ ਤਾਂ ਮੈਡਮ ਨੂੰ ਸਲਿਊਟ ਹੈ ਕਿ ਇਹ ਬਹੁਤ ਵਧੀਆ ਕਰ ਰਹੇ ਹੈ। ਥੈਂਕ ਯੂ ਜੈਸ। ਕਈ ਮਤੇ ਪਾਸ ਕੀਤੇ ਗਏ ਜਿਹੜੇ ਆਉਣ ਵਾਲੇ ਦਿਨਾਂ ਸਾਹਮਣੇ ਆਉਣਗੇ, ਤਾਂ ਬਣੇ ਰਹੋ ਤੁਹਾਡੇ ਆਪਣੇ ਚੈਨਲ ABLive Media ਦੇ ਨਾਲ।